हाँ जी स्टूडेंट्स, स्वागत है तुहाडा वॉच 2020 यूट्यूब चैनल ते। अज आपां इस वीडियो दे विच गल करांगे जी एमएस एक्सेल दे एक बहुत इंपॉर्टेंट ऑप्शन बारे, जिहदा नाम हैगा जी मर्ज एंड सेंटर। पीएससीबी बोर्ड दी 9th क्लास दे फर्स्ट लैसन दा पार्ट है जी। हाँ जी, मर्ज एंड सेंटर हुंदा की है? व्हाट इज मर्ज एंड सेंटर एक्चुअली? व्हेन टू और मोर सेल्स आर कंबाइंड टुगेदर टू मेक वन सेल, इट इज कॉल्ड मर्ज सेल। मतलब कि जदों दो जां दो तों वध सैलां नूं जोड़ के एक सैल बनाया जांदा ते इस चीज़ नूं कहिंदे आ मर्ज सैल। कई रहा इहो जी सिचुएशन आउंदी है कि कुछ आपां नूं डाटा हुंदा वा, कोई लिस्ट वगैरह बनी हुंदी जिहदा हैडिंग हुंदा, उहनूं आपां चाहुंदे आ कि उह लिस्ट दे उपर सेंटर च आवे, ते उह सिचुएशन च आपां नूं मर्ज एंड सेंटर दी लोड़ पैंदी आ। हुण सेंटर की हुंदा? जदों आपां ग्रुप ऑफ सैल्स नूं जदों इकट्ठा कर दिंदे, मर्ज करके एक सैल बना लैंदे आ, तो जिहड़ा उहदे विच लिखा टैक्सट हुंदा, टैक्सट मीनस जो भी आपां डाटा एंटर कीता हुंदा उहनूं टैक्सट बोलदे आ, उह जिहड़ा ऑटोमैटिकली सेंटर दे विच आ जांदा हैगा। इहनूं आपां एग्जाम्पल दे नाल देखांगे। देखो, आह इक सिंपल टेबल बणिया होया जिहदे विच नीचे आ सारा डाटा, और आह इहदा हैडिंग हैगा, हैडिंग हैगा लिस्ट ऑफ स्टूडेंट्स। इह देखो, हुण देखो इहदे उपर जिहड़े सैल हैगे आ उह हैगे आ 1, 2, 3, 4, 5 and 6, और जो लिस्ट ऑफ स्टूडेंट्स वाला हैडिंग हैगा सिर्फ 3 सैल्स दे विच आया होया, और बाकी सैल्स जिहड़े आ वह खाली हैगे आ। इत्थे आपां की कर सकते हैं, सारे सैल्स का एक सैल बना सकते हैं मर्ज करके। हुण देखो, सारे सैल्स नूं मर्ज कर लिया वा, तो आप आ जिहड़ी इधरली रो आ इहदे विचले जिहड़े 6 सैल आ ये सारे मर्ज हो चुके आ, और इन्हां दा आ वाला एक ही सैल बन चुका वा। हुण अगे गल आउंदी है जी सेंटर दी। हुण आपां चाहुंदे आ कि आ जिहड़ा लिस्ट ऑफ स्टूडेंट्स आ इत्थे सेंटर च लिखिआ आवे, इत्थे इहदे वास्ते आपां सेंटर ऑप्शन नूं यूज़ करांगे। सो हुण देखो, जिहड़ा हैडिंग हैगा उह सेंटर च आ गया, और बाकी डाटा नीचे आ। इहो जी सिचुएशन दे विच मर्ज एंड सेंटर दी लोड पैंदी आपां नूं। हुण आपां इह सारे दा प्रैक्टिकल करके देखांगे, उहदे वास्ते आपां एमएस एक्सेल विच जावांगे। चलो चलदे आ। हाँ जी, हुण आपां एमएस एक्सेल दी शीट ते आ चुके हां। प्रैक्टिकल करने वास्ते आपां नूं कुछ डाटे की लोड़ पाऊगी। चलो आपां डाटा एंटर करते हैं। आ जिहड़ा सारा डाटा इहदा हैडिंग हैगा लिस्ट ऑफ स्टूडेंट्स। सो आपां इत्थे चाहुंदे हां कि जिहड़ा हैडिंग आ उह इत्थे सेंटर च आवे, बट की आ कि फस्ट सैल दे विच लिखिआ होइआ ते बाकी सैल्स जिहड़े आ ਉਹ ਖਾਲੀ ਹੈਗੇ ਆ, ਔਰ ਉਹਨਾਂ ਦੇ ਵਿੱਚ ਅਗਰ ਆਪਾਂ ਡਾਟਾ ਕੁਛ ਵੀ ਫਿਲ ਕਰਦੇ ਹਾਂ ਤਾਂ ਉਹ ਅਲੱਗ ਤੋਂ ਸ਼ੋਅ ਹੋਏਗਾ, ਹੈਡਿੰਗ ਨੂੰ ਸ਼ੋਅ ਨਹੀਂ ਕਰੇਗਾ। ਸੋ ਇਹਦੇ ਵਾਸਤੇ ਆਪਾਂ ਕੀ ਕਰਾਂਗੇ, ਸਾਰੇ 4 ਸੈਲਸ ਨੂੰ ਪਹਿਲੇ ਸਿਲੈਕਟ ਕਰਾਂਗੇ। ਸਿਲੈਕਟ ਕਰਨ ਲਈ ਮਾਊਸ ਦਾ ਲੈਫਟ ਬਟਨ ਦਬਾ ਕੇ ਉਹਨੂੰ ਡਰੈਗ ਕਰਨਾ ਹੁੰਦਾ ਜੀ, ਔਰ ਆਪਾਂ ਕੀ ਕਰਾਂਗੇ ਮਰਜ ਐਂਡ ਸੈਂਟਰ 'ਤੇ ਕਲਿੱਕ ਕਰ ਦਾਂਗੇ। ਦੇਖੋ, ਕਲਿੱਕ ਕਰਨ ਤੋਂ ਉਪਰੰਤ ਉਸੇ ਵੇਲੇ ਹੀ 4 ਸੈੱਲਾਂ ਦਾ ਇੱਕ ਸੈੱਲ ਬਣ ਗਿਆ, ਔਰ ਜਿਹੜਾ ਟੈਕਸਟ ਉਹਦੇ ਵਿੱਚ ਲਿਖਿਆ ਲਿਸਟ ਆਫ ਸਟੂਡੈਂਟਸ ਉਹ ਸੈਂਟਰ 'ਚ ਆ ਗਿਆ। ਸੋ ਐਵੇਂ ਦੀ ਸਿਚੁਏਸ਼ਨ ਦੇ ਵਿੱਚ ਮਰਜ ਐਂਡ ਸੈਂਟਰ ਜਿਹੜਾ ਬੜਾ ਹੈਲਪਫੁੱਲ ਹੈ। ਇਹਦੇ ਨਾਲ ਡਾਟਾ ਜਿਹੜਾ ਇਹਦੇ ਵਿੱਚ ਡਾਟੇ ਦੀ ਦਿੱਖ ਜਿਹੜੀ ਆ ਉਹ ਥੋੜ੍ਹੀ ਵਧੀਆ ਲੱਗਣ ਲੱਗ ਜਾਂਦਾ। ਇੱਕ ਤਾਂ ਇਹਦੀ ਯੂਜ਼ ਇਹ ਹੈਗੀ ਆ, ਦੂਜੀ ਯੂਜ਼ ਵੇਖੋ ਆ ਨੀਚੇ ਜਿਹੜਾ ਡਾਟਾ ਇਹਦੇ ਵਿੱਚ ਵੇਖੋ ਧਿਆਨ ਨਾਲ ਕਿ ਅਭੇ ਅਤੇ ਬਬਲੂ ਜਿਹੜਾ ਉਹਦੀ ਕਲਾਸ ਕੀ ਆ 8th, ਔਰ ਬਾਕੀਆਂ ਦੀ ਅਗਲੇ ਤਿੰਨਾਂ ਦੀ 9th, ਫਿਰ ਅਗਲੇ ਤਿੰਨਾਂ ਦੀ 10th। ਹੁਣ ਇੱਥੇ ਆਪਾਂ ਕੀ ਕਰ ਸਕਦੇ ਹਾਂ ਕਿ ਬਬਲੂ ਅਤੇ ਅਭੇ ਜਿਹੜਾ ਉਹਨਾਂ ਦੇ ਸਾਹਮਣੇ ਜਿਹੜਾ 8th ਲਿਖਿਆ ਦੋ ਸੈਲਸ ਦੇ ਵਿੱਚ, ਉਹਨਾਂ ਨੂੰ ਇਕੱਠਾ ਕਰ ਸਕਦੇ ਹਾਂ, ਆਪਾਂ ਇੱਕ ਸੈਲ ਦੇ ਵਿੱਚ ਲਿਆ ਸਕਦੇ ਹਾਂ। ਉਹਦੇ ਵਾਸਤੇ ਆਪਾਂ ਫਿਰ ਦੋਨੋਂ ਸੈਲਸ ਨੂੰ ਸਿਲੈਕਟ ਕਰਾਂਗੇ, ਮਰਜ ਐਂਡ ਸੈਂਟਰ 'ਤੇ ਕਲਿੱਕ ਕਰਾਂਗੇ। ਇੱਥੇ ਉਹ ਮੈਸੇਜ ਡਿਸਪਲੇ ਕਰ ਰਿਹਾ ਕਿ ਤੁਹਾਡਾ ਜਿਹੜਾ ਡਾਟਾ ਵਾ ਉਹ ਇੱਕ ਸੈਲ ਤੋਂ, ਮਤਲਬ ਇੱਕ ਸੈਲ ਤੋਂ ਵੱਧ ਆ, ਯਾਨੀ ਕਿ ਆਪਾਂ 2 times 8th ਲਿਖਿਆ ਨਾ। ਉਹ ਕਹਿੰਦਾ ਕਿ ਅਗਰ ਮਰਜ ਹੋਏਗਾ ਸੈੱਲ, ਇੱਕ ਸੈੱਲ ਬਣੇਗਾ ਤਾਂ ਉਹ ਇੱਕ ਜਿਹੜਾ 8th ਆ ਉਹ ਡਿਲੀਟ ਹੋ ਜਾਏਗਾ। ਆਪਾਂ ਕਹਿੰਦੇ ਹਾਂਜੀ ਓਕੇ। ਹੁਣ ਦੇਖੋ, ਅਭੇ ਅਤੇ ਬਬਲੂ ਜਿਹੜਾ ਉਹ 8th ਕਲਾਸ 'ਚ ਆ, ਉਹਨਾਂ ਦੋਨਾਂ ਦੇ ਨਾਮ ਦੇ ਸਾਹਮਣੇ 8th ਇੱਕ ਟਾਈਮ ਹੀ ਆ ਰਿਹਾ, ਅਤੇ ਦੋ ਸੈੱਲਸ ਨੂੰ ਜੋੜ ਕੇ ਇੱਕ ਸੈੱਲ ਬਣ ਗਿਆ। ਇਵੇਂ ਹੀ ਆਪਾਂ ਨੈਕਸਟ ਸੈੱਲਸ 'ਤੇ ਕਰਾਂਗੇ, ਤਿੰਨੋਂ ਸੈੱਲਸ ਨੂੰ ਸਿਲੈਕਟ ਕਰਾਂਗੇ, ਮਰਜ ਐਂਡ ਸੈਂਟਰ 'ਤੇ ਕਲਿੱਕ ਕਰਾਂਗੇ, ਓਕੇ ਦਬਾਵਾਂਗੇ। ਦੇਖੋ, ਚੰਦਨ, ਦਵਿੰਦਰ ਅਤੇ ਫਰਹਾਨ ਜਿਹੜੇ ਉਹਨਾਂ ਦੀ ਕਲਾਸ 9th, ਉਹਨਾਂ ਤਿੰਨਾਂ ਦੇ ਨਾਮ ਦੇ ਸਾਹਮਣੇ 9th ਵਾਲਾ ਸੈੱਲ ਜਿਹੜਾ ਇਕੱਠਾ ਹੋ ਗਿਆ, ਇੱਕ ਬਣ ਗਿਆ, ਔਰ ਉਹਨਾਂ ਦੇ ਨਾਮ ਦੇ ਸਾਹਮਣੇ ਆ ਗਿਆ। ਅਤੇ ਸੇਮ 10th ਨਾਲ ਵੀ ਆਪਾਂ ਇਵੇਂ ਕਰਾਂਗੇ,
ਦੇਖੋ ਇਹਨੂੰ ਹੋਰ ਐਨਹੈਂਸ ਕਰਨ ਵਾਸਤੇ ਥੋੜ੍ਹੀ ਜਿਹੀ ਫਾਰਮੈਟਿੰਗ ਕਰ ਸਕਦੇ ਹਾਂ ਆਪਾਂ। ਜਿਹੜੇ 8th ਕਲਾਸ ਵਾਲੇ ਬੱਚੇ ਆ ਉਹਨਾਂ ਨੂੰ ਆਪਾਂ ਸਿਲੈਕਟ ਕਰਾਂਗੇ, ਉਹਨਾਂ ਦਾ ਜਿਹੜਾ ਸੈਲਸ ਦਾ ਬੈਕਗਰਾਊਂਡ ਕਲਰ ਉਹ ਆਪਾਂ ਚੇਂਜ ਕਰ ਸਕਦੇ ਹਾਂ ਕੋਈ ਵੀ ਆਪਣੀ ਮਰਜ਼ੀ ਦੇ ਅਨੁਸਾਰ। ਜਿਹੜੇ 9th ਵਾਲੇ ਬੱਚੇ ਉਹਨਾਂ ਦਾ ਵੀ ਆਪਾਂ ਸਿਲੈਕਟ ਕਰਕੇ ਬੈਕਗਰਾਊਂਡ ਕਲਰ ਚੇਂਜ ਕਰ ਸਕਦੇ ਹਾਂ, ਔਰ ਸੇਮ ਜਿਹੜਾ 10th ਦੇ ਨਾਲ ਕਰ ਸਕਦੇ ਹਾਂ ਔਰ ਹੈਡਿੰਗ ਨੂੰ ਵੀ ਆਪਾਂ ਚੇਂਜ ਕਰ ਸਕਦੇ ਹਾਂ। ਔਰ ਦੇਖੋ ਥੋੜ੍ਹੀ ਫਾਰਮੈਟਿੰਗ ਕਰਨ ਤੋਂ ਬਾਅਦ ਜਿਹੜਾ ਡਾਟਾ ਉਹ ਬਿਲਕੁਲ ਵਿਜ਼ੀਬਲ ਹੈ ਸਾਰਾ, ਬਿਲਕੁਲ ਦੇਖ ਕੇ ਸਮਝ ਲੱਗਦੀ ਪਈ ਹੈ ਕਿ 9th ਵਾਲੇ ਸਟੂਡੈਂਟਸ ਕਿਹੜੇ ਆ, 8th ਵਾਲੇ ਕਿਹੜੇ ਆ ਔਰ 10th ਵਾਲੇ ਕਿਹੜੇ ਆ। ਸੋ ਫਾਰਮੈਟਿੰਗ ਬਹੁਤ ਹੈਲਪਫੁਲ ਹੁੰਦੀ ਹੈ ਐਕਸਲ ਦੇ ਵਿੱਚ, ਫਾਰਮੈਟਿੰਗ ਕਰਨ ਦੇ ਨਾਲ ਜਿਹੜੀ ਚੀਜ਼ ਆ ਬਿਲਕੁਲ ਕਲੀਅਰ ਹੋ ਜਾਂਦੀ ਹੈ। ਸੋ ਅੱਜ ਦੇ ਸੈਸ਼ਨ 'ਚ ਇਹੀ ਸੀ, ਆਸ ਕਰਦਾ ਕਿ ਮਰਜਨ ਸੈਂਟਰ ਤੁਹਾਨੂੰ ਬਿਲਕੁਲ ਕਲੀਅਰ ਹੋ ਗਿਆ ਹੋਏਗਾ। ਸੋ ਵੀਡੀਓ ਨੂੰ ਜਿਹੜਾ ਤੁਸੀਂ ਅਗੇਨ ਐਂਡ ਓਵਰ ਦੇਖੋ, ਔਰ ਅਗਰ ਕੋਈ ਸਮਝ ਨਾ ਆਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਥੈਂਕ ਯੂ ਵੈਰੀ ਮੱਚ।